ਤੋਂ ਮੈਂ ਹਾਂ ਕੋਮਲ ਤੇ ਫਿਰ ਲੈ ਕੇ ਆਈ ਹਾਂ ਥੋੜਾ ਆਪਣਾ ਸ਼ੋ ਪਬਲਿਕ ਮਸਤੀ। ਇਸ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੀ ਕਰਦੇ ਹਾਂ ਅਸੀਂ ਮਸਤੀ, ਬਹੁਤ ਸਾਰਾ ਟੰਗ ਟਵਿਸਟਰ, ਤੇ ਅੱਜ ਕੁਝ ਕਰਾਂਗੇ ਜ਼ਿੰਦਗੀ ਦੀਆਂ ਖਾਸ ਗੱਲਾਂ। ਕਮ ਹੇਅਰ। ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਪਹਿਲਾਂ ਤਾਂ ਬੋਲੋ ਪਬਲਿਕ ਮਸਤੀ। ਪਬਲਿਕ ਮਸਤੀ। ਸਾਰੇ ਖੁਸ਼ ਹੋ? ਕੀ ਨਾਮ ਹੈ ਤੁਹਾਡਾ? ਨਿਰਮਲ। ਜੇ ਤੁਸੀਂ, ਤੁਹਾਡਾ ਮਨ ਸੋਹਣਾ, ਤੁਸੀਂ ਸੋਹਣੇ ਤੇ ਆਪਣੇ ਆਪ ਨੂੰ ਹਮੇਸ਼ਾ ਖੁਸ਼ ਰੱਖੋ। ਬਾਤ ਹੈ ਜੀ, ਇਹ ਇੱਕ ਬਹੁਤ ਵੱਡੀ ਮੋਟੀਵੇਸ਼ਨਲ ਗੱਲ ਹੈ। ਖੁਸ਼ ਰਹਿਣਾ ਚਾਹੀਦਾ ਤੇ ਜਦੋਂ ਕਿਤੇ ਉਦਾਸ ਹੋਵੇ ਤੇ ਗੀਤ ਵੀ ਗਾਣੇ ਚਾਹੀਦੇ ਆ, ਰਾਈਟ? ਬਿਲਕੁਲ ਬਿਲਕੁਲ ਬਿਲਕੁਲ। ਜ਼ਿੰਦਗੀ ਇੱਕ ਸਫ਼ਰ ਹੈ ਸੁਹਾਨਾ, ਯਹਾਂ ਕੱਲ ਕਿਆ ਹੋ ਕਿਸਨੇ ਜਾਣਾ। ਅਰੇ ਉੱਡਲੇ ਉੱਡਲੇ ਹੋ, ਉੱਡਲੇ ਉੱਡਲੇ ਹੋ, ਉੱਡਲੇ ਉੱਡਲੇ ਹੋ, ਉੱਡਲੇ ਉੱਡਲੇ ਹੋ। ਕਿਆ ਬਾਤ ਹੈ ਜੀ, ਇਹ ਹੈ ਜ਼ਿੰਦਗੀ। ਜ਼ਿੰਦਗੀ 'ਚ ਹਮੇਸ਼ਾ ਖੁਸ਼ ਰਹਿਣਾ ਚਾਹੀਦਾ। ਜਿੰਨੀ ਮਰਜ਼ੀ ਤੁਹਾਨੂੰ ਸਟ੍ਰੈਸ ਹੋਵੇ, ਗੀਤ ਗਾਓ, ਮਿਊਜ਼ਿਕ ਸੁਣੋ ਤੇ ਆਪਣੇ ਆਪ ਨੂੰ ਬਿਲਕੁਲ ਰਿਲੀਫ ਸਮਝੋ। ਅੱਜ ਦੇ ਸਮੇਂ ਵਿੱਚ ਅਕਸਰ ਜਦੋਂ ਕਿਸੇ ਦਾ ਵਿਆਹ ਹੋ ਜਾਂਦਾ ਤੇ ਉਹ ਬਹੁਤ ਜ਼ਿਆਦਾ ਬਿਜ਼ੀ ਹੋ ਜਾਂਦਾ, ਰਾਈਟ? ਤੇ ਉਹਨਾਂ ਨੂੰ ਕਿੱਦਾਂ ਆਪਣੀ ਲਾਈਫ ਨੂੰ ਮੈਨੇਜ ਕਰਨਾ ਚਾਹੀਦਾ ਕਿ ਉਹ ਕੰਮ ਤੇ ਵੀ ਜਾਵੇ, ਘਰਦਿਆਂ ਨੂੰ ਵੀ ਦੇਖੇ, ਬੱਚਿਆਂ ਨੂੰ ਵੀ ਦੇਖੇ ਤੇ ਆਪਣੇ ਆਂਢ ਗੁਆਂਢ ਦੇ ਨਾਲ ਜਿਹੜੀ ਗੋਸਿਪ ਹੁੰਦੀ ਹੈ ਉਹ ਵੀ ਕਰ ਲਵੇ। ਬਿਲਕੁਲ ਮੈਡਮ, ਜਿਹੜੀ ਆਂਢ ਗੁਆਂਢ ਦੀ ਗੋਸਿਪ ਹੁੰਦੀ ਨਾ, ਉਹਨੂੰ ਤੇ ਪਹਿਲਾਂ ਇਗਨੋਰ ਕਰਨਾ ਚਾਹੀਦਾ, ਕਿਉਂਕਿ ਜੇ ਆਪਾਂ ਉਹਨੂੰ ਇਗਨੋਰ ਕਰਾਂਗੇ ਫੇਰ ਹੀ ਆਪਾਂ ਡੇਲੀ ਲਾਈਫ ਦੀ ਰੂਟੀਨ ਵਿੱਚ ਸਹੀ ਰਹਿ ਸਕਦੇ ਹਾਂ, ਆਪਾਂ ਆਪਣੀ ਦਿਨ ਦੀ ਦਿਨ ਚਰਿਆ ਨੂੰ ਚਲਾ ਸਕਦੇ ਹਾਂ। ਜੇ ਆਪਾਂ ਆਂਢ ਗੁਆਂਢ ਦੀਆਂ ਗੱਲਾਂ ਹੀ ਸੁਣਨੀ ਆ, ਫਿਰ ਆਪਣੇ ਲਾਈਫ ਦੇ ਵਿੱਚ ਜ਼ਿਆਦਾ ਸਟ੍ਰੈਸ ਆਏਗਾ, ਸਾਨੂੰ ਟੈਨਸ਼ਨ ਰਹੇਗੀ, ਅਸੀਂ ਉਹਨਾਂ ਦੀਆਂ ਗੱਲਾਂ ਬਾਰੇ ਸੋਚਦੇ ਰਹਾਂਗੇ, ਉਹ ਮੇਰੇ ਬਾਰੇ ਕੀ ਸੋਚਦਾ, ਉਹ ਮੇਰੇ ਬਾਰੇ ਕੀ ਸੋਚਦਾ। ਇਸ ਕਰਕੇ ਸਾਨੂੰ ਉਹਨਾਂ ਬਾਰੇ ਬਿਲਕੁਲ ਨਹੀਂ ਸੋਚਣਾ ਚਾਹੀਦਾ, ਜੋ ਵੀ ਹੈ ਸਾਨੂੰ ਆਪਣੇ ਅਕੋਰਡਿੰਗ ਹੀ ਚੱਲਣਾ ਚਾਹੀਦਾ ਆਪਣੇ। ਕੀ ਬਾਤ ਹੈ। ਮੰਨ ਲਓ ਕਿ ਨੇਹਾ ਮੈਮ ਨੇ ਤੁਹਾਡੇ ਬਾਰੇ ਕੋਈ ਗੱਲ ਕੀਤੀ ਹੈ, ਮੈਨੂੰ ਕੋਈ ਚੁਗਲੀ ਕੀਤੀ ਹੈ, ਤੇ ਮੈਂ ਉਹ ਆ ਕੇ ਚੁਗਲੀ ਤੁਹਾਨੂੰ ਦੱਸਦੀ, ਤੁਸੀਂ ਉਹਨਾਂ ਨਾਲ ਲੜਨ ਜਾਓਗੇ? ਨਹੀਂ, ਬਿਲਕੁਲ ਲੜਨ ਨਹੀਂ ਜਾਊਂਗੀ। ਹਾਂ, ਮੈਂ ਕਲੀਅਰ ਕਰਨ ਜ਼ਰੂਰ ਜਾਊਂਗੀ ਕਿ ਮੈਮ ਇੱਦਾਂ ਗੱਲ ਹੋਈ ਹੈ, ਤਾਂ ਕਿ ਸਾਡੇ 'ਚ ਮਿਸਅੰਡਰਸਟੈਂਡਿੰਗ ਨਾ ਕ੍ਰੀਏਟ ਹੋ ਸਕੇ, ਇਸ ਕਰਕੇ ਮੈਂ ਉਹਨੂੰ ਸਾਹਮਣੇ ਖੜੇ ਹੋ ਕੇ ਉਹਨਾਂ ਨਾਲ ਗੱਲ ਕਲੀਅਰ ਜ਼ਰੂਰ ਕਰਾਂਗੀ। ਇਹ ਬਹੁਤ ਸੋਹਣੀ ਗੱਲ ਹੈ, ਅਸੀਂ ਫਟਾਫਟ ਲੜਨ ਚਲੇ ਜਾਂਦੇ ਹਾਂ, ਲੜਾਈ ਕਰਨ ਚਲੇ ਜਾਂਦੇ ਹਾਂ, ਸੋ ਇਹਦੇ ਨਾਲ ਸਾਡੇ ਰਿਸ਼ਤਿਆਂ ਦੇ ਵਿੱਚ ਦਰਾਰ ਵੀ ਪੈ ਰਹੀ ਹੈ, ਫੇਕ ਵੀ ਪੈ ਰਹੀ ਹੈ, ਸੋ ਹਮੇਸ਼ਾ ਕੋਈ ਵੀ ਗੱਲ ਹੈ ਉਸ ਗੱਲ ਦਾ ਹੱਲ ਜ਼ਰੂਰ ਹੁੰਦਾ, ਗੱਲ ਨੂੰ ਕਲੀਅਰ ਕਰ ਲੈਣਾ ਚਾਹੀਦਾ। ਮੈਂ ਕੀ ਕਹਿਣਾ ਚਾਹੋਗੇ ਅੱਜ ਦੇ ਸਮੇਂ ਵਿੱਚ ਸਟ੍ਰੈਸ ਦੂਰ ਕਰਨ ਲਈ ਕੀ ਕਰਨਾ ਚਾਹੀਦਾ? ਮੈਮ, ਸਟ੍ਰੈਸ ਦੂਰ ਕਰਨ ਲਈ ਸਭ ਤੋਂ ਪਹਿਲਾਂ ਸਾਨੂੰ ਆਪਣੀ ਜਿਹੜੀ ਲਾਈਫ ਦੇ ਵਿੱਚ ਸਟ੍ਰੈਸ ਨੂੰ ਘੱਟ ਕਰਨਾ ਚਾਹੀਦਾ ਆ, ਠੀਕ ਹੈ, ਆਪਣੀ ਡੇਲੀ ਐਕਟੀਵਿਟੀਜ਼ ਦੇ ਵਿੱਚ ਬਿਜ਼ੀ ਰਹਿਣਾ ਚਾਹੀਦਾ ਆ। ਬਸ, ਥੈਂਕ ਯੂ ਜੀ। ਕੋਈ ਡਾਇਲੋਗ ਸੁਣਾ ਸਕਦੇ ਹੋ ਵਧੀਆ ਜਿਹਾ ਕਿਸੇ ਵੀ ਫਿਲਮ ਦਾ? ਨੋ ਮੈਮ, ਕੋਈ ਵੀ ਗਾਣਾ? ਥੈਂਕ ਯੂ ਮੈਮ, ਥੈਂਕ ਯੂ। ਓਕੇ, ਹਾਂਜੀ ਸੋਨੀ ਮੈਮ, ਕੀ ਕਹਿਣਾ ਚਾਹੋਗੇ? ਸੋ ਆਓ ਇਹਨਾਂ ਤੋਂ ਪੁੱਛਦੇ ਹਾਂ, ਇੱਕ ਟੰਗ ਟਵਿਸਟਰ ਮੈਮ, ਨਮਸਕਾਰ। ਨਮਸਕਾਰ ਜੀ, ਤੁਸੀਂ ਮੈਨੂੰ ਟੰਗ ਟਵਿਸਟਰ ਸੁਣਾਉਣਾ ਹੈ, ਥੋੜਾ ਫਾਸਟ ਬੋਲਣਾ, 5 ਟਾਈਮ ਬੋਲਣਾ ਹੈ। ਨੀਲੀ ਰੇਲ, ਲਾਲ ਰੇਲ, ਪੀਲੀ ਰੇਲ, 5 ਟਾਈਮਸ ਬੋਲਣਾ ਹੈ। ਨੀਲੀ ਰੇਲ, ਲਾਲ ਰੇਲ, ਪੀਲੀ ਰੇਲ, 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 ਇਹ 5 ਟਾਈਮ ਚ 5 ਟਾਈਮ ਚ 4 ਵਾਰੀ ਗਲਤੀ। ਹਾਂਜੀ ਮੈਮ, ਯੂ ਮੈਮ, ਨੀਲੀ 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 ਨੀਲੀ, ਪੀਲੀ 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 ਪੀਲੀ, ਰੇਲ ਰੇਲ ਰੇਲ। ਓ ਨੋ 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 ਨੋ, ਕੀ ਬਾਤ ਹੈ ਮੈਮ, ਤੁਸੀਂ ਬੋਲਣਾ ਹੈ ਕੋਕਾ ਕੋਲਾ, ਕੋਕਿਲਾ ਕਾ ਕਿਲਾ, 5 ਟਾਈਮ। ਕੋਕਾ ਕੋਲਾ, ਕੋਕਿਲਾ ਕਾ ਕਿਲਾ, ਕੋਕਾ ਕੋਲਾ, ਕੋਕਿਲਾ ਕਾ ਕਿਲਾ, ਕੋਕਾ ਕੋਲਾ, ਕੋਕਿਲਾ ਕਾ ਕਿਲਾ,
ਕੋਕਾ ਕੋਲਾ ਕੋਕਿਲਾ ਕਾ ਗੀਲਾ, ਕੋਕਾ ਕੋਲਾ ਕੋਕਿਲਾ ਕਾ ਗੀਲਾ, ਕੋਕਾ ਕੋਲਾ ਕੋਕਿਲਾ ਕਾ ਗੀਲਾ, ਕੋਕਾ ਕੋਲਾ ਕੋਕਿਲਾ ਕਾ ਗੀਲਾ। ਕਿਆ ਬਾਤ ਹੈ, ਥੈਂਕ ਯੂ ਮੈਮ। ਤੁਸੀਂ ਬੋਲਣਾ ਦੁਬਈ ਦੁਬਈ ਮੈਂ ਡੂਬ ਗਿਆ 5 ਟਾਈਮ। ਦੁਬਈ ਦੁਬਈ ਮੈਂ ਡੂਬ ਗਿਆ, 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 ਦੁਬਈ ਦੁਬਈ ਮੈਂ ਡੂਬ ਗਿਆ। ਹੁਣ ਕੱਢ ਵੀ ਲਿਆ ਹੋਣਾ। ਨਹੀਂ ਮੈਮ, ਉਹਨੂੰ ਡੁਬੋ ਤਾਂ ਹੁਣ ਨਹੀਂ ਉਹਨੂੰ ਕੱਢਣਾ। ਮੈਮ ਪੰਜਾਬੀ ਚੂੜਾੜਾ ਸੁਣਾ ਦਿਓ। ਉੜਾ ਈੜੀ ਸੱਸਾ ਗੱਗਾ ਗੱਗਾ ਆਈਆਂ ਚੱਚਾ ਛੱਜਾ ਜੱਜਾ ਚੱਜਾ ਜਿਹੀਆਂ ਲਾਸਟ ਵਾਲਾ ਮੁਝੇ ਨਹੀਂ ਆਉਂਦਾ ਟੈਂਕਾ ਡੱਡਾ ਡੱਡਾ ਬਾ। ਇਹ ਹੈ ਸਾਡੀ ਪੰਜਾਬੀ ਮਾਤਰ ਭਾਸ਼ਾ ਤੇ ਇਹ ਸਭ ਨੂੰ ਆਉਣੀ ਚਾਹੀਦੀ ਹੈ, ਸਟਾਰਟ ਹੀ ਇੱਥੋਂ ਕਰਨਾ ਚਾਹੀਦਾ। ਸਰ ਅਸੀਂ ਕਹਿੰਦੇ ਹਾਂ ਕਿ ਪੰਜਾਬੀ ਨੂੰ ਅਸੀਂ ਪ੍ਰਮੋਟ ਕਰਨਾ ਹੈ, ਤੋ ਖੈਰ ਅਸੀਂ ਗੱਲਬਾਤ ਕਰਦੇ ਹਾਂ ਮੈਮ ਤੁਹਾਡੇ ਨਾਲ। ਤੁਸੀਂ ਮੈਨੂੰ ਸੁਣਾਉਣਾ ਟੰਗ ਟਵਿਸਟਰ, ਕੱਚਾ ਪਾਪੜ ਪੱਕਾ ਪਾਪੜ, ਕੱਚਾ ਪਾਪੜ ਪੱਕਾ ਪਾਪੜ 5 ਟਾਈਮ। ਕੱਚਾ ਪਾਪੜ ਪੱਕਾ ਪਾਪੜ, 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 ਕੱਚਾ ਪਾਪੜ। ਹੁਣ ਜ਼ਿਆਦਾ ਆ ਗਿਆ ਇੱਕ ਵਾਰੀ। ਕਲੈਪਿੰਗ ਕਲੈਪਿੰਗ ਵੀ ਮੈਮ ਵੀ ਜ਼ਰਾ ਜ਼ੋਰਦਾਰ। ਤੁਸੀਂ ਸੁਣਾਉਣਾ ਤੇਰਾ ਨਾਮ ਮੇਰਾ ਨਾਮ ਮੇਰਾ ਨਾਮ ਤੇਰਾ ਨਾਮ। ਤੇਰਾ ਨਾਮ ਮੇਰਾ ਨਾਮ, ਮੇਰਾ ਨਾਮ ਤੇਰਾ ਨਾਮ, ਤੇਰਾ ਨਾਮ ਮੇਰਾ ਨਾਮ, ਮੇਰਾ ਨਾਮ ਤੇਰਾ ਨਾਮ, ਤੇਰਾ ਨਾਮ ਮੇਰਾ ਨਾਮ, ਮੇਰਾ ਨਾਮ ਤੇਰਾ ਨਾਮ, ਤੇਰਾ ਨਾਮ ਮੇਰਾ ਨਾਮ, ਮੇਰਾ ਨਾਮ ਤੇਰਾ ਨਾਮ। ਕਿਆ ਬਾਤ ਹੈ, ਕੀ ਨਾਮ ਹੈ ਤੁਹਾਡਾ? ਅੰਜਲੀ। ਓਹੋ ਹੋ, ਇਹ ਪਹਿਲੀ ਕੁੜੀ ਹੈ ਜਿਨ੍ਹਾਂ ਨੂੰ ਯਾਦ ਹੈ ਮੇਰਾ ਨਾਮ ਤੇ ਤੇਰਾ ਨਾਮ। ਜਦੋਂ ਟੰਗ ਟਵਿਸਟਰ ਪੁੱਛਦੇ ਆ ਉਹਨਾਂ ਨੂੰ ਆਪਣਾ ਨਾਮ ਹੀ ਭੁੱਲ ਜਾਂਦਾ। ਹਾਂਜੀ ਮੈਮ, ਨਮਸਕਾਰ। ਨਮਸਕਾਰ, ਤੁਸੀਂ ਕੀ ਸੁਣਾਓਗੇ? ਪੱਕਾ ਜੀ? ਹਾਂਜੀ, ਪ੍ਰੋਮਿਸ। ਹਾਂਜੀ, ਤੁਸੀਂ ਬੋਲਣਾ ਹੈ ਸਰਦ ਗਰਮੀ ਗਰਮ ਸਰਦੀ, ਸਰਦ ਗਰਮੀ ਗਰਮ ਸਰਦੀ 5 ਟਾਈਮ। ਸਰਦ ਗਰਮੀ ਗਰਮ ਸਰਦੀ, ਸਰਦ ਗਰਮੀ ਗਰਮ ਸਰਦੀ, ਸਰਦ ਗਰਮੀ ਗਰਮ ਸਰਦੀ ਗਰਮ। ਸੋ ਪਬਲਿਕ ਮਸਤੀ ਵਿੱਚ ਅੱਜ ਸ੍ਰੀ ਲਾਲ ਇੰਨਾ ਹੀ, ਤੁਸੀਂ ਬਣੇ ਰਹੋ ਜੀ ਪਬਲਿਕ ਮਸਤੀ ਨਾਲ। ਤੋਂ ਇੱਕ ਵਾਰ ਫਿਰ ਬੋਲਾਂਗੇ ਪਬਲਿਕ ਮਸਤੀ।